एवरीवन, आज दी जो क्लास है इस दे विच असीं गल्लबात करांगे बैंकिंग सिस्टम दे बारे च। बैंकां बारे सारा नूं पता ही है कि बैंक की है, किस तरह काम करता है। फिर भी जानकारी मैं दस रहा कि बैंक एक ऐसी संस्था है जो मोनीटरी टर्म दे विच पैसे दा लैंडन करती है। पैसे दे रूप च सारे काम बैंक करता है, मतलब किसी ने डिपोजिट कराना है जां किसी ने कैश लेना है, वह सारे काम बैंक करते हैं। तो बैंक के रिलेटड कुछ ऐसा टर्म्स है जो आप हर रोज़ यूज तो करते हैं, बट उन्होंने बारे आप नहीं पता कि फुल फॉर्म की होंगी है। आज की जो क्लास है ऐसे ही चीज़ है कि जो टर्म्स आप डेली यूज करते हैं उन्होंने फुल फॉर्म की है जो कि बैंक से संबंधित है। तो अल्फाबेटिकल सीरीज जो शुरू करते हैं, सब तो पहला मैं जो वर्ड है वह सामने आता साढ़े ADB के। ADB की फुल फॉर्म की है? ADB की फुल फॉर्म है एशियन डिवेलपमेंट बैंक। इस तो बाद जो नैक्सट वर्ड साढ़े सामने आ रहा है वो है ADR। ADR है अमेरिकन डिपोजिटरी रिसिप्ट, अमेरिकन डिपोजिटरी रिसिप्ट। इस तो बाद जो अगला शब्द आ रहा है वो है AIDWA। इस दी फुल फॉर्म है ऑल इंडिया डेमोक्रेटिक वोमेन्स एसोसिएशन, ऑल इंडिया डेमोक्रेटिक वोमेन्स एसोसिएशन। इस तो बाद जो नैक्सट शब्द साढ़े सामने आ रहा है वो है AITUC। इसकी फुल फॉर्म है ऑल इंडिया ट्रेड यूनियन कांग्रेस, ऑल इंडिया ट्रेड यूनियन कांग्रेस। उस तो बाद जो नेक्स्ट वर्ड साढ़े सामने आ रहा वो है AMFI। इसका मीनिंग की है एसोसिएशन ऑफ म्यूचुअल फंड्स इन इंडिया। म्यूचुअल फंड बारे तो सबको पता ही है, मान लो अपना कुछ इन्वेस्टमेंट करनी है तो म्यूचुअल फंड की है, एक फंड होंगे जिस दे विच कई व्यक्ति एक ग्रुप के रूप के फंड इकट्ठा करते हैं, उसमें इन्वेस्ट करते हैं किसी कंपनी के शेयरस के उपर, किसी कंपनी के डिबेंचर्स के उपर। इसको असं म्यूचुअल फंड बोलते हैं। तो AMFI का जो फुल फॉर्म है वह है एसोसीएशन ऑफ म्यूचुअल फंड्स इन इंडिया। इस तो बाद जो नैक्सट वर्ड साढ़े सामने आ रहा है वह है APEC, एशिया पैसिफिक इकोनॉमिक कॉरपोरेशन। की है फुल फॉर्म? एशिया पैसिफिक इकोनॉमिक कॉरपोरेशन। इस तो बाद जो नैक्सट शब्द आ रहे साढ़े सामने वो है APL। APL, BPL, ये तो तुम आम ही सुनया होगा, यूज होने वाले जो शब्द है अपने। APL दी जो फुल फॉर्म है वो है अबोव पॉवर्टी लाइन, के पॉवर्टी लाइन तो उपर, अबोव पॉवर्टी लाइन। नैक्सट जो शब्द साढ़े सामने आ रहा वो है APM। APM इसका फुल फॉर्म है एडमिनिस्टर्ड प्राइसिंग मैकेनिज्म। उस तो बाद है ARC। ARC की फुल फॉर्म है एसेट रिकंस्ट्रक्शन कंपनी। उस तो बाद जो नेक्स्ट शब्द साढ़े सामने आ रहा है वो है ARDR। जो इंडिया अपना देश है, लगभग खेती के 15% है, ज़्यादातर जो लोग है खेती करते हैं, तो उन्होंने जो कर्ज उन्होंने देने हैं जो किस तरह उन्होंने मतलब जो ब्याज रेट की होएगी वो इन्हों द्वारा ही डिसाइड किया जाता है। ARDR की फुल फॉर्म है एग्रीकल्चर एंड रूरल डेट रिलीफ। इस तो अगला जो शब्द साढ़े सामने आ रहा है वो है ASBA। ASBA एप्लीकेशन सपोर्टेड बाय
ਬਲੋਕ ਅਮਾਊਂਟ। ਇਸ ਤੋਂ ਅਗਲਾ ਜੋ ਸ਼ਬਦ ਹੈ ਉਹ ਹੈ ਏਸ਼ੀਅਨ, ਐਸੋਸੀਏਸ਼ਨ ਆਫ ਸਾਊਥ ਈਸਟ ਏਸ਼ੀਅਨ ਨੈਸ਼ਨਸ। ਕੀ ਹੈ? ਐਸੋਸੀਏਸ਼ਨ ਆਫ ਸਾਊਥ ਈਸਟ ਏਸ਼ੀਅਨ ਨੈਸ਼ਨਸ, ਜਿਸ ਤਰ੍ਹਾਂ ਕਿ ਇੰਡੀਆ, ਸ਼੍ਰੀਲੰਕਾ, ਪਾਕਿਸਤਾਨ, ਬੰਗਲਾਦੇਸ਼, ਅਫਗਾਨਿਸਤਾਨ, ਇਹ ਸਾਰੇ ਦੇਸ਼ ਦੇ ਵਿੱਚ ਇੰਕਲੂਡ ਹੁੰਦੇ ਹੈ। ਇਹ ਜੋ ਟੀਮ ਹੈ ਇਹ ਇਹਨਾਂ ਦੇਸ਼ਾਂ ਦੇ ਵਿੱਤੀ ਹਾਲਾਤਾਂ ਬਾਰੇ ਗੱਲਬਾਤ ਕਰਦੇ ਹੈ, ਇੱਕ ਦੂਸਰੇ ਨਾਲ ਕਿਸ ਤਰ੍ਹਾਂ ਇਹਨਾਂ ਨੇ ਵਪਾਰ ਕਰਨਾ ਹੈ, ਜੋ ਉਹ ਸਾਰੇ ਜੋ ਮਸਲੇ ਹੈ ਏਸ਼ੀਅਨ ਦੀ ਮੀਟਿੰਗ ਦੇ ਵਿੱਚ ਸਭ ਡਿਸਕਸ ਕੀਤੇ ਜਾਂਦੇ ਹੈ। ਤਾਂ ਏਸ਼ੀਅਨ ਦਾ ਮੀਨਿੰਗ ਕੀ ਹੈ? ਐਸੋਸੀਏਸ਼ਨ ਆਫ ਸਾਊਥ ਈਸਟ ਏਸ਼ੀਅਨ ਨੈਸ਼ਨ। ਉਸ ਤੋਂ ਬਾਅਦ ਆ ਰਿਹਾ ASEM, ASEM ਇਸਦੀ ਫੁੱਲ ਫੋਰਮ ਹੈ ਏਸ਼ੀਆ ਯੂਰਪ ਮੀਟਿੰਗ। ਏਸ਼ੀਆ ਯੂਰਪ ਮੀਟਿੰਗ ਕਿ ਇੱਕ ਸਾਈਡ ਏਸ਼ੀਆ ਦੀਆਂ ਕੰਟਰੀਆਂ ਜਿਵੇਂ ਇੰਡੀਆ, ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਦੂਸਰੀ ਸਾਈਡ ਯੂਰਪੀਅਨ ਕੰਟਰੀਆਂ, ਇਹਨਾਂ ਦੀ ਜੋ ਆਪਸੀ ਮੀਟਿੰਗ ਹੁੰਦੀ ਹੈ ਉਸਨੂੰ ਬੋਲਦੇ ਹਾਂ ਅਸੀਂ ਏਸ਼ੀਅਨ ਯੂਰੋਪੀਅਨ ਮੀਟਿੰਗ, ASEM। ਉਸ ਤੋਂ ਬਾਅਦ ਜੋ ਨੈਕਸਟ ਸਾਡੇ ਸਾਹਮਣੇ ਵਰਡ ਆ ਰਿਹਾ ਉਹ ਹੈ ਐਸੋਚੈਮ, ASOCHAM, ਐਸੋਚੈਮ। ਇਸ ਦੀ ਫੁੱਲ ਫੋਰਮ ਹੈ ਐਸੋਸੀਏਟਡ ਚੈਂਬਰਸ ਆਫ ਕਾਮਰਸ ਐਂਡ ਇੰਡਸਟਰੀ, ਐਸੋਸੀਏਟਡ ਚੈਂਬਰਸ ਆਫ ਕਾਮਰਸ ਐਂਡ ਇੰਡਸਟਰੀ। ਇਸ ਤੋਂ ਬਾਅਦ ਜੋ ਨੈਕਸਟ ਜੋ ਸ਼ਬਦ ਆ ਰਿਹਾ ਉਹ ਹੈ ATM। ਆਪਾਂ ਅਕਸਰ ਦੇਖਿਆ ਕਿ ਜਦੋਂ ਬੈਂਕਾਂ ਦੇ ਵਿੱਚ ਕੈਸ਼ ਆਪਾਂ ਲੈਣ ਜਾਂਦੇ ਹਾਂ ਤਾਂ ਲਗਭਗ ਲੰਬੀਆਂ ਲਾਈਨਾਂ ਕਰਕੇ ਆਪਾਂ ਉੱਥੋਂ ਸਮਝਦੇ ਹਾਂ ਕਿ ਆਪਾਂ ਬਾਹਰੋਂ ਮਸ਼ੀਨ 'ਚੋਂ ਕਢਵਾ ਦਿੰਦੇ ਹਾਂ, ਅਤੇ ਜੋ ਮਸ਼ੀਨ ਹੁੰਦੀ ਹੈ ਉਸੇ ਨੂੰ ਹੀ ਬੋਲਦੇ ATM। ATM ਦੀ ਫੁੱਲ ਫੋਰਮ ਹੈ ਆਟੋਮੈਟਿਕ ਟੈਲਰ ਮਸ਼ੀਨ, ਆਟੋਮੈਟਿਕ ਟੈਲਰ ਮਸ਼ੀਨ। ਅਗਲਾ ਜੋ ਵਰਡ ਸਾਡੇ ਸਾਹਮਣੇ ਨਿਕਲ ਕੇ ਆ ਰਿਹਾ ਉਹ ਹੈ BIFR। BIFR ਦਾ ਮੀਨਿੰਗ ਹੈ ਬੋਰਡ ਆਫ ਇੰਡਸਟਰੀਅਲ ਐਂਡ ਫਾਈਨੈਂਸ਼ੀਅਲ ਰੀਕੰਸਟਰਕਸ਼ਨ, ਬੋਰਡ ਆਫ ਇੰਡਸਟਰੀਅਲ ਐਂਡ ਫਾਈਨੈਂਸ਼ੀਅਲ ਰੀਕੰਸਟਰਕਸ਼ਨ। ਇਸ ਤੋਂ ਬਾਅਦ ਅਗਲਾ ਜੋ ਵਰਡ ਨਿਕਲ ਕੇ ਆ ਰਿਹਾ ਉਹ ਹੈ BCBS, ਬੈਜਲ ਕਮੇਟੀ ਫਾਰ ਬੈਂਕਿੰਗ ਸੁਪਰਵਿਜ਼ਨ, ਬੈਜਲ ਕਮੇਟੀ ਫਾਰ ਬੈਂਕਿੰਗ ਸੁਪਰਵਿਜ਼ਨ। ਇਸ ਤੋਂ ਅਗਲਾ ਜੋ ਸ਼ਬਦ ਹੈ ਉਹ ਹੈ BCSBI, BCSBI, ਬੈਂਕਿੰਗ ਕੋਡਸ ਐਂਡ ਸਟੈਂਡਰਡਸ ਬੋਰਡ ਆਫ ਇੰਡੀਆ, ਬੈਂਕਿੰਗ ਕੋਡਸ ਐਂਡ ਸਟੈਂਡਰਡ ਬੋਰਡ ਆਫ ਇੰਡੀਆ। ਇਸ ਤੋਂ ਅਗਲਾ ਜੋ ਸ਼ਬਦ ਹੈ ਉਹ ਹੈ BIS, ਬਿਊਰੋ ਆਫ ਇੰਡੀਅਨ ਸਟੈਂਡਰਡਸ। ਇੰਡੀਅਨ ਸਟੈਂਡਰਡਸ ਬਾਰੇ ਤੁਹਾਨੂੰ ਮੈਂ ਦੱਸਦਾ ਕਿ ਹਰ ਇੱਕ ਬੈਂਕ ਦੇ ਲਈ, ਹਰ ਇੱਕ ਕੰਪਨੀ ਦੇ ਲਈ ਅਲੱਗ ਅਲੱਗ ਸਟੈਂਡਰਡ ਸੈੱਟ ਕੀਤੇ ਗਏ ਹੈ ਕਿ ਕੋਈ ਕੰਪਨੀ ਕਿਸ ਤਰ੍ਹਾਂ ਕੰਮ ਕਰਦੀ ਹੈ, ਉਸਦੇ ਜੋ ਸ਼ੇਅਰ ਹੈ ਉਹ ਕਿਸ ਸਟੈਂਡਰਡ ਦੇ ਅਧੀਨ ਆਉਂਦੇ ਹੈ, ਕੰਪਨੀ ਦੀ ਜੋ ਫੋਰਮੇਸ਼ਨ ਹੈ ਕਿਸ ਸਟੈਂਡਰਡ ਦੇ ਅਧੀਨ ਆਉਂਦੀ ਹੈ, ਇਹ ਸਭ ਅਲੱਗ ਅਲੱਗ ਸਟੈਂਡਰਡ ਸੈੱਟ ਕੀਤੇ ਗਏ ਹੈ। ਅਤੇ ਜੋ ਇਹਨਾਂ ਨੂੰ ਹੈਂਡਲ ਕਰਨ ਵਾਲੀ ਕਮੇਟੀ ਹੈ ਉਸਨੂੰ ਕਹਿੰਦੇ ਹੈ BIS, ਬਿਊਰੋ ਆਫ ਇੰਡੀਅਨ ਸਟੈਂਡਰਡਸ। ਇਸ ਤੋਂ ਅਗਲਾ ਜੋ ਵਰਡ ਸਾਡੇ ਸਾਹਮਣੇ ਆ ਰਿਹਾ ਉਹ ਹੈ BOLT, ਬੋਲਟ, BSE ਔਨਲਾਈਨ ਟ੍ਰੇਡਿੰਗ ਸਿਸਟਮ। ਬੋਲਟ ਦੀ ਫੁੱਲ ਫੋਰਮ ਹੈ BSE ਔਨਲਾਈਨ ਟ੍ਰੇਡਿੰਗ। BSE ਬਾਰੇ ਸਭ ਨੂੰ ਪਤਾ ਹੀ ਹੈ, ਬੰਬੇ ਸਟੋਕ ਐਕਸਚੇਂਜ, ਉਸੇ 'ਤੇ ਅਧਾਰਿਤ ਹੈ ਬੋਲਟ, BSE ਔਨਲਾਈਨ ਟ੍ਰੇਡਿੰਗ। ਉਸ ਤੋਂ ਅਗਲਾ ਜੋ ਵਰਡ ਸਾਡੇ ਸਾਹਮਣੇ ਆ ਰਿਹਾ ਨਿਕਲ ਕੇ ਉਹ ਹੈ ਬੋਟ, BOT, BOT, ਇਸਦੀ ਫੁੱਲ ਫੋਰਮ ਹੈ ਬਿਲਡ ਓਪਰੇਟ ਐਂਡ ਟ੍ਰਾਂਸਫਰ, ਬਿਲਡ ਓਪਰੇਟ ਐਂਡ ਟ੍ਰਾਂਸਫਰ। ਇਸ ਤੋਂ ਅਗਲਾ ਜੋ ਸ਼ਬਦ ਹੈ ਇਸਦੇ ਬਾਰੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਹਾਂ ਕਿਉਂਕਿ ਜੋ ਪਹਿਲਾਂ ABL ਵਰਡ ਆਇਆ ਸੀ ਇੱਕ, ਉਸ ਨਾਲ ਮੈਂ ਬੋਲਿਆ ਸੀ BPL,
ਜਿਸ ਤਰ੍ਹਾਂ APL ਸੀ ਅਬੋਵ ਪੋਵਰਟੀ ਲਾਈਨ, ਉਸੇ ਤਰ੍ਹਾਂ BPL ਹੈ ਬਿਲੋ ਪੋਵਰਟੀ ਲਾਈਨ, ਕਿ ਗਰੀਬੀ ਰੇਖਾ ਤੋਂ ਹੇਠਾਂ, ਬਿਲੋ ਪੋਵਰਟੀ ਲਾਈਨ। ਇਸ ਤੋਂ ਅਗਲਾ ਜੋ ਵਰਡ ਹੈ ਉਹ ਹੈ BPO। BPO ਦਾ ਮੀਨਿੰਗ ਹੈ ਬਿਜਨਸ ਪ੍ਰੋਸੈਸ ਆਊਟਸੋਰਸਿੰਗ, ਬਿਜਨਸ ਪ੍ਰੋਸੈਸ ਆਊਟਸੋਰਸਿੰਗ। ਇਸ ਤੋਂ ਅਗਲਾ ਜੋ ਸ਼ਬਦ ਆ ਰਿਹਾ ਹੈ ਉਸਦੇ ਬਾਰੇ ਪਹਿਲੇ ਵੀ ਗੱਲਬਾਤ ਕਰ ਚੁੱਕੇ ਹਾਂ, ਉਹ ਹੈ BSE, ਬੰਬੇ ਸਟੋਕ ਐਕਸਚੇਂਜ। ਇਸ ਤੋਂ ਅਗਲਾ ਜੋ ਸ਼ਬਦ ਹੈ ਉਹ ਹੈ CA। CA ਦਾ ਮੀਨਿੰਗ ਹੁੰਦਾ ਹੈ ਇੱਕ ਗਜਟਡ ਅਫਸਰ, ਚਾਰਟਰਡ ਅਕਾਊਂਟੈਂਟ। ਸੀ ਦੇ ਕੋਲ ਹੁਣ ਕੀ ਹੈ? ਚਾਰਟਰਡ ਅਕਾਊਂਟੈਂਟ। ਉਸ ਤੋਂ ਬਾਅਦ ਜੋ ਸ਼ਬਦ ਆ ਰਿਹਾ ਉਹ ਹੈ ਕੈਬੇ, CABE, ਕੈਬੇ। ਕੈਬੇ ਦੀ ਫੁੱਲ ਫੋਰਮ ਹੈ ਸੈਂਟਰਲ ਐਡਵਾਈਜ਼ਰੀ ਬੋਰਡ ਆਫ ਐਜੂਕੇਸ਼ਨ, ਸੈਂਟਰਲ ਐਡਵਾਈਜ਼ਰੀ ਬੋਰਡ ਆਫ ਐਜੂਕੇਸ਼ਨ। ਇਸ ਤੋਂ ਅਗਲਾ ਜੋ ਵਰਡ ਆ ਰਿਹਾ ਉਹ ਹੈ CACP, CACP ਇਸ ਦੀ ਫੁੱਲ ਫੋਰਮ ਹੈ ਕਮਿਸ਼ਨ ਆਫ ਐਗਰੀਕਲਚਰ ਕੋਸਟ ਐਂਡ ਪ੍ਰਾਈਸ, ਕਮਿਸ਼ਨ ਆਫ ਐਗਰੀਕਲਚਰ ਕੋਸਟ ਐਂਡ ਪ੍ਰਾਈਸ। ਇਸ ਤੋਂ ਅਗਲਾ ਜੋ ਸ਼ਬਦ ਆ ਰਿਹਾ ਉਹ ਹੈ CAG, CAG, ਕੰਟਰੋਲਰ ਐਂਡ ਆਡੀਟਰ ਜਨਰਲ, ਕੰਟਰੋਲਰ ਐਂਡ ਆਡੀਟਰ ਜਨਰਲ। ਇਸ ਤੋਂ ਅਗਲਾ ਜੋ ਸ਼ਬਦ ਹੈ ਉਹ ਸਾਡੇ ਸਾਹਮਣੇ ਆ ਰਿਹਾ ਹੈ ਕਪਾਰਟ, CAPART। ਕਪਾਰਟ ਦੀ ਫੁੱਲ ਫੋਰਮ ਹੈ ਕੌਂਸਿਲ ਫਾਰ ਪੀਪਲਜ਼ ਐਕਸ਼ਨ ਐਂਡ ਐਡਵਾਂਸਮੈਂਟ ਆਫ ਰੂਰਲ ਟੈਕਨੋਲੋਜੀ, ਐਂਡ ਐਡਵਾਂਸਮੈਂਟ ਆਫ ਰੂਰਲ ਟੈਕਨੋਲੋਜੀ। ਕਪਾਰਟ ਦੀ ਫੁੱਲ ਫੋਰਮ ਹੈ ਕੌਂਸਿਲ ਫਾਰ ਪੀਪਲਜ਼ ਐਕਸ਼ਨ ਐਂਡ ਐਡਵਾਂਸਮੈਂਟ ਆਫ ਰੂਰਲ ਟੈਕਨੋਲੋਜੀ। ਇਸ ਤੋਂ ਬਾਅਦ ਜੋ ਨੈਕਸਟ ਸ਼ਬਦ ਸਾਡੇ ਸਾਹਮਣੇ ਆ ਰਿਹਾ ਉਹ ਹੈ ਕਾਰ, CAR। ਇਸ ਦੀ ਫੁੱਲ ਫੋਰਮ ਹੈ ਕੈਪੀਟਲ ਐਡੀਕੁਐਸੀ ਰੇਸ਼ੋ। ਇਸ ਤੋਂ ਅਗਲਾ ਸ਼ਬਦ ਹੈ ਕੇਅਰ, CARE। ਕੇਅਰ ਦੀ ਫੁੱਲ ਫੋਰਮ ਹੈ ਕ੍ਰੈਡਿਟ ਅਨੈਲਿਸਿਸ ਐਂਡ ਰਿਸਰਚ ਲਿਮਿਟਿਡ। ਇਸ ਤੋਂ ਅਗਲਾ ਜੋ ਵਰਡ ਹੈ ਉਹ ਹੈ CBS, CBS ਦੀ ਫੁੱਲ ਫੋਰਮ ਹੈ ਕੋਰ ਬੈਂਕਿੰਗ ਸੋਲਿਊਸ਼ਨਸ,